भाषण जिहड़ा हैगा ये 1972 च एक किताब छपी हैगी है, पात्र ने पढ़ी है जदों PhD करन लग्गिया ब्रह्मांड की रचना। उहदे च टाइटल हैगा समय का संकल्प, उहदे च सारियां गल्लां कीतियां होईयां ने, बायोलॉजिकल ओरिजन ऑफ टाइम, फिजिकल ओरिजन ऑफ टाइम। तो दैट इज़ द बेस्ट एसे इन माई बुक जो हुण मैं पढ़ांगा टाइम लिमिट करके। टाइम का कंसैप्ट जिहड़ा हैगा, मेरा टॉपिक है कंसैप्ट ऑफ टाइम इन साइंटिफिक ट्रेडिशन, वट इज मैथमैटिकल एंड फिजिकल कंसैप्ट ऑफ टाइम। साइंस वालियां ने मौत की गल नहीं की, पर टाइम के उत्ते जो कुछ लिखा हैगा वो साडे सारे उपनिषदों नालों, ईवन गुरु ग्रंथ साहब नालों, सारे धर्म ग्रंथों नालों अगे चला गया आइंस्टाइन। पिछे जे एक कॉन्फ्रेंस होनी सी ऑक्सफोर्ड च, पता नहीं उन्होंने किवें पता लग्या भी मैं भी कुछ काम करदा। ऑक्सफोर्ड यूनिवर्सिटी ने पेपर मंगाया जिहदा टाइटल सी आइंस्टाइन टाइम एंड गॉड। टाइम दे थ्रू तुसीं गॉड दे नाल कनैक्ट हो सकते हो, ये विज्ञानी भी मान रहे ने, कॉन्शियसनैस दे नाल भी। अपने चाहल साहब बैठे ने मित्र मेरे, इन्होंने बड़ियां किताबां भी लिखियां ने, इन्होंने कहा कि चार टाइप दियां व्याख्यावां गुरु ग्रंथ साहब दियां होईयां ने। पर यह बड़ी अनफॉर्चुनेट गल हैगी कि जदों विज्ञानी बोलता तो कहिंदे इन्हां नूं समझ नहीं। पहली पूरन सिंह पहला विज्ञानी होया जिन्हें स्पष्ट लिखिया है कि मकालफ ने भी गुरबाणी की व्याख्या गलत की है, क्योंकि ज्ञानिया तो पुछते थे, वो सारे ब्राह्मणवाद चो आए थे वेदा के, तुसीं बदन सिंह का टीका पढ़ लो चाहे पंडित नरोत्तम पढ़ लो, सत्यानाश कर देंगे ने बाणी का। बाणी अगर तुसीं गुरु ग्रंथ साहब न रियाज पंजाबी जी अगर तुसीं वर्ल्ड ग्लोबल लैवल से पहुँचाना हैगा तो यदि साइंटिफिक इंटरप्रिटेशन, सो जिहड़ा स्कूल शुरू किया विज्ञानिया ने उहदे तो तुहानू हमायत लैनी चाहिए इन्हां बाबिआं नूं वी साधां नूं वी। सो मेरा यह ख्याल हैगा कि जिहड़ा कंसैप्ट हैगा टाइम का, ये बायोलॉजिकली ये दस रहे थे उन्होंने दस दिता, पर यह बड़ी सच्ची गल है कि तुहाडे सैल दे विच भी हर एक बायोलॉजिकल कलाक है, हर सैल दे विच कलाक लग्या होया हैगा, जानवरों च भी हैगा बंदियों च भी है। मैं अज तक कभी अलार्म ला के नहीं उठिया, जे उठना होए 4 बजे उठना है तो मेरा जिहड़ा सैल जां कलाक हैगा वह मैनू 4 बजे एग्जैक्ट जगाउंदा हैगा। तुसीं भी तजर्बा कर लो। जेकर तुसी टाइम बारे होर पढ़ना है, मेरा जिहड़ा सब तो वधिया भाषण है वह किताब मैनू भी नहीं मिल रही, ब्रह्मांड की रचना सिंह ब्रदर ने छापी सी 1975 जां तुसी गूगल लगा के इंटरनेट दे उत्तों, मैं भी कोशिश की क्योंकि जिहड़ा पेपर लिखा सी ऑक्सफोर्ड यूनिवर्सिटी वास्ते सीगा उहनूं मैं मॉडिफाई किया इस कॉन्फ्रेंस लई, जदों मैं देखिया तो 6.8 बिलियन एंट्रीज टाइम के उत्ते ने। मैं कैलकुलेट किया, जिहड़े बंदे साइंस नूं नहीं समझते एक अंदाजे नाल, अगर मेरी जिंदगी 1 करोड़ साल हो जाए, गिणो तुसी, अगर मेरी जिंदगी 1 करोड़ साल होए, हर रोज मैं 20 पन्ने पढ़ा ता जाके मैं जो एंट्रीज हो चुकी हैं टाइम बारे इन्ना लिटरेचर मिलता हैगा, पर सिखा बारे गुरु ग्रंथ साहब बारे उहदे च बहुता कुछ नहीं हैगा। समय की सोझी बारे ज्ञान मनुख नू ओरिजन तो आदकाल तो ही सी, ये आर्कियालोजी वाले एंथ्रोपालोजी वाले जानते हैं, जदों कबरां पुटियां गईयां नींदरथल मनुख जिहड़े ये हॉलैंड की जगह हैगी जां हड़प्पा मोहनजोदारो, तो मनुख नू दबाउण दे तरीके मरे हुए नू ऐसे सी, उन्हां तो पता लगता हैगा कि इन्हां नू समय की सोझी हैगी। दूजी गल कि अज तो 5000 साल पर बेबीलोनिया पढ़ लो, इजिप्ट पढ़ लो, हिंदू कैलेंडर पढ़ लो, सारियां नू ये ज्ञान सीगा कि समा चलता हैगा। और कुदरती ज्ञान जिहड़ा जिहड़े पहले कैलेंडर ने वो सारे लूनर कैलेंडर है चंद्रमा के उत्ते, क्योंकि चंद्रमा वधदा घटदा हैगा वो चक्कर लाउंदा है, तो जिन्हें कैलेंडर बने चाहे ईसाइयों के चाहे ब्राह्मणा के चाहे सिखा के सारे ही लूनर कैलेंडर, बाद च सोलर कैलेंडर। मैक्सीको च जाके देखो उस कैपिटल सिटी के उसे टैंपल है जिहड़ी मायन कल्चर है, अजटैक अजटैक कल्चर है, इन्हां दे कोल बहुत शुद्ध कैलेंडर सी, टाइम दे मोशन बारे उन्होंने टाइम की चाल बारे पता सी, तो उत्थे टैंपल हैगे ने सोलर टैंपल लूनर टैंपल। तो इस गल नूं छड्डदे जिहड़े पोएट्री वाले ने चंद्र मोहन होरी, इन्हां नूं पता है शेक्सपीयर बाकी पोएट जिहड़े ने सैंड कलाक, टाइम नूं मेजरमेंट की प्रॉब्लम सी, कईआं ने वाटर कलाक कईआं ने सैंड कलाक। पहला जिहड़ा एक्यूरेट कलाक हैगा वैसे लिखिया होया कि चाइना वालिआं ने 11वीं सदी च कोई संघ सू हैगा जिन्हें टाइम मेजर किया, पर मैं इस नूं मानदा नहीं ऑथेंटिक। पर जिहड़ा यूरोपियन कौमां ने टाइम कलाक बनाया हैगा वह हैगा कि जदों पेंडुलम इस तरह उहदी जिहड़ा एम्पलीट्यूड है वह घटदा है, पर जिहड़ा टाइम हैगा टाइम पीरियड वाइब्रेशन दा सेम रहिंदा है,
ਤਾਂ ਗਲੀਲੀਓ ਨੇ ਐਕਸਪੈਰੀਮੈਂਟ ਕੀਤਾ, ਉਸ ਤੋਂ ਬਾਅਦ ਇਹਦੇ ਉੱਤੇ ਬੇਸ ਕੀਤਾ ਗਿਆ ਤੁਹਾਡਾ ਪੈਂਡੂਲਮ ਕਲਾਕ, ਜਿਹੜਾ ਘੜਿਆਲ ਤੁਸੀਂ ਦੇਖਦੇ ਹੋ ਅਜੇ ਵੀ ਕਈਆਂ ਦੇ ਘਰਾਂ 'ਚ ਹੈਗੇ। ਤੋ ਟਾਈਮ ਦੀ ਮੈਜਰਮੈਂਟ ਹੁਣ ਇੰਨੀ ਐਕੂਰੇਟ ਹੋ ਚੁੱਕੀ ਹੈ ਕਿ ਤੁਸੀਂ ਮਿਲੀਅਨ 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 ਪਾਰਟ ਆਫ ਏ ਸੈਕਿੰਡ ਵੀ ਮੇਜਰ ਕਰ ਸਕਦੇ ਹੈਗੇ। ਤੋ ਇਸ ਤਰ੍ਹਾਂ ਦੀ ਐਕੂਰੇਸੀ ਇਹਨਾਂ ਦੇ ਵਿਗਿਆਨੀਆਂ ਦੇ ਕੋਲ ਹੈ। ਹੁਣ ਹੈਗਾ ਕਿ ਟਾਈਮ ਜਿਹੜਾ ਹੈਗਾ ਉਹਦੇ ਬਾਰੇ ਪਹਿਲਾ ਜਿਹੜਾ ਵਿਗਿਆਨੀ ਹੈਗਾ ਉਸਨੂੰ ਅਸੀਂ ਅਰਿਸਟੋਟਲ ਨੂੰ ਮੰਨਦੇ ਹਾਂ ਅਜੇ ਤੱਕ, ਕਿਉਂਕਿ ਉਹਨੇ ਫਿਜਿਕਸ ਬਾਰੇ ਕਿਤਾਬਾਂ ਲਿਖੀਆਂ। ਤਾਂ ਜਿਹੜੀ ਚੌਥੀ ਕਿਤਾਬ ਹੈਗੀ ਹੈ ਅਰਿਸਟੋਟਲ ਦੀ, ਉਹਦੇ 'ਚ ਉਹਨੇ ਲਿਖਿਆ, ਇਹ ਬੜੇ ਸੁਲਝੇ ਹੋਏ ਲੋਕ ਸੀਗੇ, ਫਿਲਾਸਫਰ ਲੋਕ, ਉਹਨਾਂ 'ਚੋਂ ਹੀ ਵਿਗਿਆਨੀ ਪੈਦਾ ਹੋਏ ਨੇ। ਦੀ ਟਾਈਮ ਇਜ਼ ਨਾਈਦਰ ਆਈਡੈਂਟੀਕਲ ਵਿਦ ਮੂਵਮੈਂਟ ਨਾਰ ਕੈਪੇਬਲ ਆਫ ਬੀਂਗ ਸੈਪਰੇਟਿਡ ਫਰੋਮ ਇਟ। ਉਹਨੂੰ ਭੰਬਲ ਭੂਸਾ ਸੀ ਵੀ ਟਾਈਮ ਮੂਵਮੈਂਟ ਦੇ ਨਾਲ ਕਨੈਕਟਡ ਹੈਗਾ। ਚੰਦਰਮਾ ਘੁੰਮ ਰਿਹਾ, ਇਹ ਵੀ ਸਮੇਂ ਦੇ ਵਿੱਚ ਹੈਗਾ। ਤੁਸੀਂ ਕਾਰ ਚਲਾ ਰਹੇ ਹੋ ਜਾਂ ਤੁਰਦੇ ਹੋ, ਤੁਸੀਂ ਵੀ ਸਮੇਂ ਦੇ ਵਿੱਚ ਹੈਗੇ। ਪਰ ਕਹਿੰਦਾ ਇਹ ਸਮੇਂ ਤੋਂ, ਇਹ ਮੂਵਮੈਂਟ ਤੋਂ ਉੱਪਰ ਦੀ ਗੱਲ ਵੀ ਹੈਗੀ ਹੈ, ਇਹ ਨੇਚਰ ਦਾ ਪਾਰਟ ਹੈਗਾ ਸਮਾਂ। ਫਿਰ ਜਿਹੜਾ ਅਸਲੀ ਵਿਗਿਆਨੀ ਹੈ ਜਿਹਨੇ ਸਮੇਂ ਨੂੰ ਮੈਥਮੈਟੀਕਲੀ ਡਿਫਾਈਨ ਕੀਤਾ, ਉਹ ਹੈਗਾ ਨਿਊਟਨ। ਨਿਊਟਨ ਨੇ ਕਿਹਾ, ਉਹਨੂੰ ਪਤਾ ਸੀ, ਪਰ ਉਸਨੇ ਆਪਣੇ, ਕਿਉਂਕਿ ਨਿਊਟਨ ਨੇ ਰੱਬ ਨੂੰ ਐਬਸਲਿਊਟ ਕਿਹਾ, ਗੋਡ ਇਜ਼ ਐਬਸਲਿਊਟ, ਸਪੇਸ ਇਜ਼ ਐਬਸਲਿਊਟ, ਟਾਈਮ ਇਜ਼ ਐਬਸਲਿਊਟ। ਸੋ ਇਸ ਕਰਕੇ ਜਿੰਨੇ ਨਿਊਟਨ ਨੇ ਲਾ ਬਣਾਏ ਉਹਨਾਂ ਵਿੱਚੋਂ ਐਮਪੀਰੀਕਲੀ ਪ੍ਰੂਵ ਕਰ ਦਿੱਤਾ ਕਿ ਟਾਈਮ ਕੋਈ ਸ਼ੈ ਹੈ, ਇਟ ਇਜ਼ ਏ ਕੰਸਟਰਕਟ, ਉਸ ਤੋਂ ਬਗੈਰ ਸਾਇੰਸ ਚੱਲ ਨਹੀਂ ਸਕਦੀ, ਫਿਜਿਕਸ ਤਾਂ ਬਿਲਕੁਲ ਹੀ ਨਹੀਂ ਚੱਲ ਸਕਦੀ। ਸੋ ਲਾਜ਼ ਆਫ ਮਕੈਨਿਕਸ ਦੀ ਐਮਪੀਰੀਕਲ ਐਕਸਪਲੇਨੇਸ਼ਨ ਜਿਹੜੀ ਹੈ ਉਹਨੇ ਸਮੇਂ ਦੀ ਧਾਰਾ ਨੂੰ ਜਨਮ ਦਿੱਤਾ ਹੈਗਾ। ਔਰ ਬੜੇ ਸੱਚੇ ਵਿਗਿਆਨੀ ਨੇ, ਉਹ ਸਾਧਾ ਵਾਂਗੂ ਗੱਲਾਂ ਨਹੀਂ ਕਰਦੇ ਕਿ ਜੀ ਅਸੀਂ ਮੌਤ ਨੂੰ ਜਿੱਤ ਲਿਆ, ਇੱਥੇ ਤਾਂ ਤੁਸੀਂ ਟਾਈਮ ਦੀ ਕਦਰ ਨਹੀਂ ਕਰਦੇ। ਸੋ ਟਾਈਮ ਦਾ ਜਿਹੜਾ ਹੈਗਾ ਇਹ ਹੈਗਾ ਕੰਸੈਪਟ ਜਿਹੜਾ ਹੈ ਇਹ ਬਹੁਤ ਹੀ ਅੱਛੀ ਤਰ੍ਹਾਂ ਇਸ ਤੋਂ, ਪਰ ਉਹਨੇ ਕਿਹਾ, ਲੋਕਾਂ ਨੇ, ਫਿਲਾਸਫਰ ਨੇ ਉਹਨੂੰ ਕ੍ਰਿਟੀਸਾਈਜ਼ ਕੀਤਾ ਹੈਗਾ ਕਿ ਇਹਨੂੰ ਪਤਾ ਸੀ ਟਾਈਮ ਨੂੰ, ਪਰ ਇਹ ਸ਼ਰਾਰਤ ਕਰ ਗਿਆ, ਕਿਉਂਕਿ ਉਹ ਜਿਹੜਾ ਆਇਨਸਟਾਈਨ ਸੋਰੀ ਨਿਊਟਨ ਦਾ ਸੀਗਾ, ਨਿਊਟਨ ਬਹੁਤ ਧਾਰਮਿਕ ਬੰਦਾ ਸੀਗਾ, ਕ੍ਰਿਸਚੈਨਿਟੀ ਦੇ ਵਿੱਚ ਸਭ ਤੋਂ ਜ਼ਿਆਦਾ ਧਾਰਮਿਕ ਕੈਪੂਲਰ ਹੋਇਆ ਹੈਗਾ ਨਿਊਟਨ ਹੋਇਆ। ਉਹਦਾ ਸੀ ਕਿ ਮੈਂ ਲਾਜ਼ ਆਫ ਫਿਜਿਕਸ ਰਾਹੀਂ ਗੋਡ ਨੂੰ ਪ੍ਰੂਵ ਕਰਨਾ ਹੈਗਾ। ਸੋ ਇਸ ਕਰਕੇ ਉਸਨੇ ਟਾਈਮ ਨੂੰ ਗੋਡ ਦੇ ਬਰਾਬਰ, ਇਟ ਇਜ਼ ਐਬਸੋਲਿਊਟ, ਜਿਹੜਾ ਕਿ ਕਿਸੇ ਚੀਜ਼ ਦੇ ਉੱਤੇ, ਪਰ ਸਾਰੇ ਫਿਲਾਸਫਰ ਨੇ, ਯੂਰਪੀਅਨ ਨੇ ਕਿਹਾ ਕਿ ਇਹ ਮਸ਼ਟੰਡਾ ਹੈਗਾ, ਇਹ ਜਾਣ ਕੇ ਗੋਡ ਨੂੰ ਪ੍ਰੂਵ ਕਰਨ ਲਈ ਇਹਨੇ ਟਾਈਮ ਨੂੰ ਸਮਝਦੇ ਹੋਏ ਵੀ ਐਬਸੋਲਿਊਟ ਕਹਿ ਦਿੱਤਾ ਹੈਗਾ। ਇਹ ਮੈਂ, ਮੇਰੇ ਕੋਲ ਸਾਰਾ ਹਿਸਟਰੀ ਆਫ ਸਾਇੰਸ ਹੈ। ਹੁਣ ਜਿਹੜਾ ਹੈਗਾ ਐਬਸੋਲਿਊਟ ਟਾਈਮ ਵਾਜ਼ ਰਿਜੈਕਟਡ ਬਾਈ ਆਇਨਸਟਾਈਨ। ਆਇਨਸਟਾਈਨ ਦੇ ਸਮੇਂ ਦੇ ਉੱਤੇ ਫਰਾਂਸ ਦੇ ਮੈਥਮੈਟੀਸ਼ੀਅਨ ਪੁਆਇਨਕਾਰੇ ਔਰ ਮਿਨਕੋਸਕੀ, ਇਹਨਾਂ ਨੇ ਇੱਕ ਫਰੇਮ ਦਿੱਤਾ ਔਰ ਉਹਦੇ 'ਚ ਜਿਹੜੀਆਂ ਇਕੁਏਸ਼ਨਸ ਹੈਗੀਆਂ ਉਹਦੇ 'ਚ ਟਾਈਮ ਔਰ ਸਪੇਸ ਨੂੰ ਕਨੈਕਟ ਕੀਤਾ। ਸਪੇਸ ਔਰ ਟਾਈਮ ਜਿਹੜਾ ਹੈਗਾ, ਜਿਵੇਂ ਤੁਸੀਂ ਵਿਆਹ ਵੇਲੇ ਇੱਕ ਕੁੜੀ ਨੂੰ ਮੁੰਡੇ ਨਾਲ ਬੰਨ੍ਹ ਦਿੰਦੇ ਹੋ ਫੜ ਕੇ, ਸਪੇਸ ਟਾਈਮ ਦੀ ਮੈਰਿਜ ਹੋ ਚੁੱਕੀ ਹੈਗੀ ਹੈ। ਤੁਸੀਂ ਵੀ ਮੈਰਿਜ ਕਰਦੇ ਹੋ ਤਾਂ ਬੜੇ ਉੱਪਰੇ ਜੇ ਤਰੀਕੇ ਨਾਲ ਤੁਸੀਂ ਬੰਧਨ ਦੇ ਵਿੱਚ ਵੱਧ ਜਾਂਦੇ ਹੋ। ਸੋ ਟਾਈਮ ਅਤੇ ਸਪੇਸ ਨੂੰ ਬੰਧਨ ਦੇ ਵਿੱਚ ਮੈਥਮੈਟੀਕਲੀ ਤਾਂ ਸਾਇੰਟਿਸਟ ਮੈਥਮੈਟੀਸ਼ੀਅਨ ਨੇ ਬੰਨਿਆ ਹੋਇਆ ਸੀ, ਪਰ ਉਸਦਾ ਜਿਹੜਾ ਅੰਤਰੀ ਭਾਵ ਹੈਗਾ ਉਹ ਕਿਸੇ ਨੂੰ ਨਹੀਂ ਸੀ ਸਮਝ ਆਉਂਦਾ। ਇਹ ਬਿਊਟੀ ਹੈਗੀ ਹੈ ਆਇਨਸਟਾਈਨ ਦੀ। ਆਈ ਕੈਨ ਸੇ ਆਇਨਸਟਾਈਨ ਟੁੱਕ ਏ ਕੁਆਂਟਮ ਜੰਪ ਟੂ ਇੰਟਰਪ੍ਰੈਟ ਦੈਟ ਟਾਈਮ ਇਜ਼ ਨਾਟ ਰੈਲੇਟਿਵ, ਇਟ ਇਜ਼ ਐਬਸੋਲਿਊਟ, ਸੋਰੀ ਟਾਈਮ ਇਜ਼ ਨਾਟ ਐਬਸੋਲਿਊਟ, ਇਟ ਇਜ਼ ਰੈਲੇਟਿਵ, ਰਿਲੇਟਿਡ ਹੈ। ਔਰ ਉਸਦੇ ਵਿੱਚ ਪਹਿਲੀ ਥਿਊਰੀ ਉਸਦੀ ਟਾਈਮ ਬਾਰੇ ਜਿਹੜੀ ਆ, ਸਪੈਸ਼ਲ ਥਿਊਰੀ ਆਫ ਰੈਲੇਟਿਵਿਟੀ ਆਈ। ਉਸ ਤੋਂ ਬਾਅਦ ਅਗਲੀ ਗੱਲ, ਮੈਂ ਹੁਣ ਜਿਹੜੇ ਇੱਥੇ ਬੰਦੇ ਬਹੁਤੇ ਪੜ੍ਹੇ ਲਿਖੇ ਨਹੀਂ, ਵਿਗਿਆਨ ਪੜ੍ਹੇ ਲਿਖੇ ਤਾਂ ਸਾਰੇ ਨੇ, ਪਰ ਵਿਗਿਆਨ ਨੂੰ ਨਹੀਂ ਸਮਝਦੇ, ਉਹਨਾਂ ਬਾਰੇ ਅਸੀਂ ਕਹਿੰਦੇ ਹਾਂ ਕਿ ਮੈਂ ਹੁਣ ਗੁਰਭਗਤ ਨੂੰ ਵੀ ਦੇਖ ਰਿਹਾ ਇਸ ਵੇਲੇ, ਔਰ ਮੈਂ ਇੱਕ ਤਾਰਾ ਜੇ ਹੋਏ ਰਾਤ ਨੂੰ ਗੁਰਭਗਤ ਨੂੰ ਵੀ ਮੈਂ ਦੇਖ ਰਿਹਾ ਔਰ ਤਾਰੇ ਨੂੰ ਵੀ ਦੇਖ ਰਿਹਾ। ਇਹ ਗੱਲ ਐਬਸੋਲਿਊਟ ਟਾਈਮ ਦੇ ਵਿੱਚ ਤਾਂ ਹੈਗਾ ਕਿ ਇੱਕੋ ਸਮੇਂ ਦੇਖਿਆ, ਪਰ ਆਇਨਸਟਾਈਨ ਕਹਿੰਦਾ ਗੱਲ ਗਲਤ ਹੈ। ਤਾਰੇ ਤੋਂ ਜਿਹੜੀ ਰੋਸ਼ਨੀ ਆਈ, ਜਿਹੜਾ ਨੇੜੇ ਤੋਂ ਨੇੜਾ ਤਾਰਾ ਹੈਗਾ ਉਹਨੂੰ 4 ਸਾਲ ਲੱਗਦੇ ਨੇ, ਜਿਹੜੇ ਤਾਰੇ ਤਹਿਸ ਨਹਿਸ ਹੋ ਗਏ ਖਤਮ ਹੋ ਗਏ ਉਹਨਾਂ ਤੋਂ ਕਈ ਦੂਰੋਂ 1 ਕਰੋੜ ਸਾਲ ਲੱਗਿਆ। ਇਹਦਾ ਮਤਲਬ ਗੁਰਭਗਤ ਨੂੰ ਤਾਂ ਮੈਂ ਹੁਣ ਦੇਖ ਰਿਹਾ ਕਿਉਂਕਿ ਇੱਥੇ ਫਿਰ ਬੈਠਾ ਹੈਗਾ, ਪਰ ਜਿਹੜੀ ਤਾਰੇ ਦੀ ਰੋਸ਼ਨੀ ਹੈ ਜਦੋਂ ਚੱਲੀ ਸੀ ਉਹ 4 ਸਾਲ ਹੋ ਚੁੱਕੇ ਨੇ ਨੇੜੇ ਤੋਂ ਨੇੜੇ, ਦੂਰ ਵਾਲੇ ਤਾਰੇ ਨੂੰ ਤਾਂ 1 ਕਰੋੜ ਸਾਲ। ਇਹਦਾ ਮਤਲਬ ਇਹ ਗੱਲ ਜਿਹੜੀ ਹੈਗੀ ਹੈ, ਇਹ ਜਿਹੜੀ ਨਾਊ ਹੁਣ ਹੈਗਾ ਇਹ ਗਲਤ ਹੈਗਾ, ਉਹ ਰੋਸ਼ਨੀ ਚੱਲੀ ਨੂੰ ਤਾਂ 1 ਅਰਬ-ਖਰਬ ਸਾਲ ਹੋਏ ਤਾਂ ਦਿਖ ਰਹੇ ਹੈਗੇ। ਦੂਜਾ ਸਾਈਮਲਟੇਨੀਅਸ ਗੱਲਾਂ ਅਸੀਂ ਜਿਹੜੀ ਆ ਗੱਲ ਉਹਨੇ ਉਹ ਇਹ ਕੰਸੈਪਟ ਕਾਜ਼ੈਲਿਟੀ, ਸਾਈਮਲਟੇਨੀਅਟੀ, ਇਹ ਸਾਰੇ ਆਇਨਸਟਾਈਨ ਨੇ ਚੇਂਜ ਕਰ ਦਿੱਤੇ ਔਰ ਐਸੀਆਂ ਕਮਾਲ ਦੀਆਂ ਇਕੁਏਸ਼ਨਾਂ ਦਿੱਤੀਆਂ। ਇਹ ਗ੍ਰੰਥਾਂ 'ਚ ਨਹੀਂ ਮਿਲਦੀਆਂ, ਨਾ ਤੁਹਾਡੇ ਵੇਦਾਂ 'ਚ, ਨਾ ਉਪਦੇਸ਼ਾਂ 'ਚ, ਨਾ ਗੁਰੂ ਗ੍ਰੰਥ ਵਿੱਚ, ਕਿਉਂਕਿ ਗੁਰੂਆਂ ਨੇ ਕੋਈ ਮੈਥਮੈਟੀਕਲ ਫਰੇਮਵਰਕ ਟਾਈਮ ਨਹੀਂ ਤਿਆਰ ਕੀਤਾ, ਉਹਨਾਂ ਨੇ ਹੋਰ ਬੜੀਆਂ ਅੱਛੀਆਂ ਗੱਲਾਂ ਦਿੱਤੀਆਂ ਹੈਗੀਆਂ ਨੇ। ਸੋ ਇਹ ਜਿਹੜਾ ਕੰਸੈਪਟ ਸੀਗਾ ਆਇਨਸਟਾਈਨ ਦਾ, ਉਸ ਤੋਂ ਬਾਅਦ 1915 'ਚ ਉਸਨੇ ਜਨਰਲ ਥਿਊਰੀ ਆਫ ਰਿਲੇਟਿਵਿਟੀ ਬਣਾਈ।
ਤੁਸੀਂ ਜੇਕਰ ਵਿਗਿਆਨ, ਮੈਂ ਕਈਆਂ ਨੂੰ ਪੜ੍ਹਾ ਦੱਸਿਆ ਹੈਗਾ, ਸ਼ਾਇਦ ਪਾਤਰ ਨੂੰ ਵੀ ਉਹ ਗਿਆਨ ਹੋ ਗਿਆ ਹੋਵੇ, ਕਈ ਪ੍ਰਿੰਸੀਪਲ, ਮੈਂ ਉਹਨਾਂ ਨੂੰ ਕਿਹਾ ਕਿ ਨਾਮ ਸਿਮਰਨ ਕਰਨਾ, ਹੋਰ ਗੱਲਾਂ ਕਰਨੀਆਂ ਨੇ, ਗੁਰੂ ਗ੍ਰੰਥ ਸਾਹਿਬ ਨੂੰ ਸਮਝਣਾ ਹੀ ਹੈ। ਜੇ ਤੁਸੀਂ ਵਿਗਿਆਨ ਜਾਣਦੇ ਹੋ, ਸਮਝਦੇ ਹੋ, ਤੁਹਾਨੂੰ ਆਨੰਦ ਜ਼ਿਆਦਾ ਆਉਂਦਾ ਹੈਗਾ। ਸਮਾਧੀਆਂ ਲਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਜੋ ਗੁਰੂ ਬਾਬੇ ਨੇ ਗੱਲਾਂ ਕਾਸਮਾਲੋਜੀ ਬਾਰੇ, ਕ੍ਰੀਏਸ਼ਨ ਬਾਰੇ, ਟਾਈਮ ਬਾਰੇ, ਸਪੇਸ ਬਾਰੇ ਕੀਤੀਆਂ, ਉਹਨਾਂ ਨੂੰ ਤੁਸੀਂ ਸਮਝ ਨਹੀਂ ਸਕਦੇ ਜਿੰਨਾ ਚਿਰ ਤੁਸੀਂ ਮਾਡਰਨ ਸਾਇੰਸ ਫਿਜਿਕਸ ਨਹੀਂ ਪੜ੍ਹੀ। ਆਇਨਸਟਾਈਨ ਨੇ ਕੀ ਕਿਹਾ, ਕਹਿੰਦਾ ਟਾਈਮ ਜਿਹੜਾ ਹੈਗਾ, ਇੱਕ ਤਾਂ ਲੀਨੀਅਰ ਕੰਸੈਪਟ ਆਫ ਟਾਈਮ ਹੈ, ਫਿਲਾਸਫਰ ਵੀ ਜਾਣਦੇ ਹੈਗੇ ਨੇ, ਰੇਖੀ ਟਾਈਮ। ਹਿੰਦੂ ਜਿਹੜੇ ਸੀ ਫਿਲਾਸਫਰ, ਇਹ ਬੜੇ ਪਹੁੰਚੇ ਹੋਏ ਸੀ, ਮੈਂ ਇਹਨਾਂ ਨੂੰ ਬਹੁਤਾ ਮਾੜਾ ਨਹੀਂ ਸਮਝਦਾ। ਸਾਡੇ ਸਿੱਖ ਵਿਦਵਾਨਾਂ ਤੋਂ ਬਹੁਤ ਅੱਗੇ ਨੇ, ਕ੍ਰਿਸਚਨ ਵਿਦਵਾਨ ਬਹੁਤ ਅੱਗੇ ਨੇ, ਅਸੀਂ ਪਿਛੜੇ ਹੋਏ ਹਾਂ, ਕਿਉਂਕਿ ਅਸੀਂ ਟਾਈਮ ਦੀ ਕਦਰ ਹੀ ਨਹੀਂ ਕਰਦੇ, ਨਾ ਟਾਈਮ ਨੂੰ ਕੰਟਰੋਲ ਜਾਂ ਪਛਾਣਦੇ। ਹਿੰਦੂ ਜਿਹੜੇ ਨੇ ਉਹ ਸਾਈਕਲਿਕ ਟਾਈਮ ਦੇ ਉੱਪਰ ਹੈਗੇ ਨੇ। ਅੱਛਾ, ਜਿਹੜਾ ਆਇਨਸਟਾਈਨ ਹੈ, ਉਹਨੇ ਟਾਈਮ ਨੂੰ ਇੰਨਾ ਬਿਊਟੀਫੁਲ ਐਕਸਪਲੇਨ ਕੀਤਾ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਗੁਰੂ ਗ੍ਰੰਥ ਸਾਹਿਬ ਵੀ ਪੜ੍ਹਿਆ, ਹੋਰ ਵੀ ਮੈਂ ਥੋੜ੍ਹੇ ਬਹੁਤ ਗ੍ਰੰਥ ਪੜ੍ਹ ਚੁੱਕਾ ਹੈਗਾ, ਬਾਈਬਲ ਵੀ ਪੜ੍ਹੀ ਹੈ, ਕਿ ਆਇਨਸਟਾਈਨ ਨਾਲੋਂ ਬੈਟਰ ਕੰਸੈਪਟ ਟਾਈਮ ਦਾ ਮਿਲਦਾ ਹੀ ਨਹੀਂ ਦੁਨੀਆਂ 'ਚ ਕਿਤੇ ਵੀ। ਉਹ ਤਾਂ ਬ੍ਰਹਮ ਗਿਆਨੀ ਹੈਗਾ, ਉਹ ਤਾਂ ਤੁਹਾਨੂੰ ਰੱਬ ਨਾਲ ਜੋੜ ਦਿੰਦਾ ਹੈਗਾ, ਤੁਸੀਂ ਜਦੋਂ ਉਹਦੀਆਂ ਥਿਊਰੀਆਂ ਪੜ੍ਹਦੇ ਹੋ। ਕਹਿੰਦਾ ਸਾਇੰ ਜਿਹੜਾ ਸਪੇਸ ਟਾਈਮ ਮੈਟਰ ਹੈਗਾ, ਇਹ ਜਿਹੜਾ ਹੈਗਾ, ਤੁਸੀਂ ਇਸ ਨੂੰ ਤਲੋੜ ਮੋੜ ਸਕਦੇ ਹੋ, ਤੁਸੀਂ ਇਸ ਨੂੰ ਦੋਹਰਾ ਕਰ ਸਕਦੇ ਹੋ। ਸਪੇਸ ਟਾਈਮ ਮਰਜ ਤਾਂ ਕਰ ਦਿੱਤੇ, ਪਹਿਲੀ ਸਪੈਸ਼ਲ ਥਿਊਰੀ। ਉਸ ਤੋਂ ਬਾਅਦ ਹੈ ਕਿ ਜੋ ਕੁਛ ਵਾਪਰ ਰਿਹਾ ਉਹ ਸਪੇਸ ਟਾਈਮ ਫਰੇਮ ਦੇ ਵਿੱਚ ਵਾਪਰ ਰਿਹਾ। ਸਪੇਸ ਟਾਈਮ ਜਿਹੜਾ ਹੈਗਾ, ਉਹਦਾ ਜਿਹੜਾ ਕਰਵੇਚਰ ਹੈਗਾ, ਜਿੱਥੇ ਵੀ ਕਰਵੇਚਰ, ਸਪੇਸ ਟਾਈਮ ਜਿਹੜਾ ਹੈਗਾ, ਉਹਦੇ ਬਾਰੇ ਮੈਥਮੈਟੀਕਲੀ ਦੱਸ ਸਕਦੇ ਹੋ? ਵੈਸੇ ਨਹੀਂ ਸਮਝਾ ਸਕਦੇ, ਮੇਰੀ ਬੇਵਕੂਫੀ ਹੈ ਜੇ ਮੈਂ ਐਕਸਪਲੇਨ ਕਰਾਂ ਕਿ ਮੈਂ ਦੱਸ ਸਕਦਾ। ਇਹ ਮੈਥਮੈਟੀਕਲ ਫਰੇਮਵਰਕ ਵਿੱਚ ਮੈਂ ਤੁਹਾਨੂੰ ਪੜ੍ਹਾ ਸਕਦਾ ਕੀ ਹੈਗਾ ਸਪੇਸ ਟਾਈਮ। ਤਾਂ ਉਹਦੇ 'ਚ ਹੈ ਕਿ ਜਿੱਥੇ ਵੀ ਕਰਵੇਚਰ ਆਉਂਦਾ, ਉੱਥੇ ਕੋਈ ਨਾ ਕੋਈ ਮੈਟਰ ਮਟੀਰੀਅਲ ਪਾਰਟੀਕਲ ਹੈ। ਜਿੱਥੇ ਸੂਰਜ ਹੈਗਾ, ਉੱਥੇ ਸਪੇਸ ਟਾਈਮ, ਉੱਥੇ ਕਰਵੇਚਰ ਹੋ ਗਿਆ, ਉੱਥੇ ਕੁੱਬਾ ਕਰ ਦਿੰਦਾ ਸਪੇਸ ਟਾਈਮ। ਸਪੇਸ ਟਾਈਮ ਔਰ ਟਾਈਮ ਜਿਹੜਾ ਹੈਗਾ, ਇਹ ਡਾਇਨਾਮਿਕ ਕੁਆਂਟਿਟੀ ਹੈਗੀ ਹੈ। ਜਿਸ ਤਰ੍ਹਾਂ ਤੁਹਾਡੇ ਜੀਵਨ ਦੇ ਵਿੱਚ ਟਾਈਮ ਇਫੈਕਟ ਕਰਦਾ, ਇਸ ਤਰ੍ਹਾਂ ਸਾਰੇ ਬ੍ਰਹਿਮੰਡ ਨੂੰ ਟਾਈਮ ਜਿਹੜਾ ਹੈਗਾ ਇਫੈਕਟ ਕਰ ਰਿਹਾ ਹੈਗਾ। ਔਰ ਹੁਣ ਆਈਏ ਅਸੀਂ ਕਿ ਕੁਆਂਟਮ ਥਿਊਰੀ ਮੈਂ ਛੱਡ ਦਿੰਦਾ ਹੈਗਾ, ਕਿ ਕੁਆਂਟਮ ਥਿਊਰੀ ਦੇ ਵਿੱਚ ਟਾਈਮ ਨੂੰ ਕਿਵੇਂ ਲਿਆ ਗਿਆ। ਇੱਕ ਗੱਲ ਹੋਰ ਕਰਾਂ, ਅਸੀਂ ਜਿਹੜਾ ਹੈਗਾ ਕਿ ਆਮ ਦੁਨੀਆਂ ਦੇ ਵਿੱਚ ਇਹ ਗੱਲਾਂ ਜਿਹੜੀਆਂ ਨੇ, ਮਾਈਕਰੋ ਵਰਲਡ ਹੈਗਾ ਇੱਕ, ਜਿਸ ਤਰ੍ਹਾਂ ਸੂਖਮ ਵਰਲਡ ਆਪਣੇ ਸਾਧ ਸੰਤ ਕਹਿੰਦੇ ਨੇ, ਵਿਗਿਆਨੀਆਂ ਨੇ ਵੀ ਸੂਖਮ ਜਿਹੜਾ ਸ਼ਬਦ ਦੁਨੀਆਂ ਹੈ ਉਹਦੇ ਬਾਰੇ ਖੋਜ ਕੀਤੀ। ਉਹਦੇ 'ਚ ਇੱਕ ਟਾਈਮ ਰਿਵਰਸਲ ਦਾ ਕੰਸੈਪਟ ਹੈਗਾ, ਸਾਡੇ ਲਈ ਉਹ ਲਾਗੂ ਨਹੀਂ ਹੁੰਦਾ, ਕਿ ਟਾਈਮ ਰਿਵਰਸਲ ਦਾ ਕੰਸੈਪਟ ਇਹ ਹੈਗਾ। ਵੈਸੇ ਇੱਧਰ ਨੂੰ ਤੁਸੀਂ ਟਾਈਮ ਦੇ ਐਰੋ ਹੈਗੇ ਇੱਕ ਕੰਸੈਪਟ, ਉਹ ਬੜਾ ਅੱਛਾ ਵਿਗਿਆਨ ਦੇ ਕੋਲ, ਕਿ ਟਾਈਮ ਜਿਹੜਾ ਹੈਗਾ ਪਾਸਟ ਦੇ ਵਿੱਚ ਔਰ ਫਿਊਚਰ ਦੇ ਵਿੱਚ ਸਿਮਿਟਰੀ ਹੋਣ ਕਰਕੇ, ਸਪੇਸ ਦੇ ਵਿੱਚ ਵੀ ਸਿਮਿਟਰੀ ਹੈ, ਤਾਂ ਭੌਤਿਕ ਵਿਗਿਆਨ ਚੱਲਦਾ। ਪਰ ਹੁਣ ਉਹਨਾਂ ਨੇ ਦੇਖਿਆ ਕਿ ਕੁਛ ਐਸੇ ਕਣ ਹੈਗੇ ਨੇ ਜਿਹੜੇ ਟਾਈਮ ਸਿਮਿਟਰੀ ਨੂੰ ਜਿਹੜੇ ਨੇ ਉਹ ਵਾਇਲੇਟ ਕਰਦੇ ਨੇ। ਮਤਲਬ ਉਹਦਾ ਇੰਨਾ ਹੈ ਕਿ ਜੇ ਬੰਦਾ ਤੁਰਿਆ ਜਾ, ਤੁਹਾਨੂੰ ਦਿਖਦਾ ਹੈਗਾ ਵੀ ਜਲੰਧਰ ਜਾ ਰਿਹਾ, ਤਾਂ ਉਹਦਾ ਐਂਡ ਰਿਜ਼ਲਟ ਕੀ ਹੁੰਦਾ ਕਿ ਬੰਦਾ ਜਲੰਧਰ ਨਹੀਂ ਪਹੁੰਚਦਾ, ਪਟਿਆਲੇ ਪਹੁੰਚਦਾ। ਇਹੋ ਜਿਹਾ ਫਨਾਮਨਾ ਜਿਹੜਾ ਹੈਗਾ, ਇਹ ਬੜਾ ਭੰਬਲ ਭੂਸੇ 'ਚ ਪਾਉਂਦਾ ਹੈਗਾ। ਔਰ ਇਹ ਟਾਈਮ ਹੁਣ ਹੈਗਾ, ਮੈਂ ਆਖਰੀ ਗੱਲ ਕਰਾਂ ਕਿ ਐਰੋ ਆਫ ਟਾਈਮ, ਟਾਈਮ ਦੇ ਤਿੰਨ ਤੀਰ ਹੈਗੇ ਨੇ। ਅਸੀਂ ਸਾਰੇ ਜਾਣਦੇ ਹਾਂ ਜਨਮ ਤੋਂ ਮਰਨ ਵੱਲ, ਬੜੀਆਂ ਅੱਛੀਆਂ ਗੱਲਾਂ ਹੋਈਆਂ ਸੁਬਾ, ਕਿ ਜਿਹੜਾ ਹੈਗਾ ਟਾਈਮ ਅੱਗੇ ਨੂੰ ਚੱਲ ਰਿਹਾ। ਇਹ ਲੀਨੀਅਰ ਕੰਸੈਪਟ ਦਾ ਟਾਈਮ ਹੈਗਾ, ਟਾਈਮ ਦਾ ਸਾਈਕਲਿਕ ਕੰਸੈਪਟ ਵੀ ਸਾਡੇ ਫਿਲਾਸਫਰਾਂ ਨੇ ਦੱਸਿਆ ਹੈਗਾ। ਇੱਕ ਤਾਂ ਇਹਨਾਂ ਨੇ ਗੱਲ ਕੀਤੀ, ਗੁਰੂ ਭਗਤ ਨੇ ਥੋੜ੍ਹਾ ਜਿਹਾ ਉਹਨਾਂ ਨੇ ਇਲਾਬੋਰੇਟ ਵੀ ਕੀਤਾ ਹੈਗਾ, ਕਿ ਐਂਟ੍ਰੋਪੀ ਦੁਨੀਆਂ ਦਾ ਇੱਕ ਨਿਯਮ ਹੈਗਾ, ਸੈਕਿੰਡ ਲਾਅ ਆਫ ਥਰਮੋਡਾਇਨਾਮਿਕਸ, ਜਿਹਦੇ ਅਨੁਸਾਰ ਦੀ ਦੇਅਰ ਇਜ਼ ਏ ਮਾਰਚ ਫਰੋਮ ਆਰਡਰ ਟੂ ਡਿਸਆਰਡਰ, ਇਹ ਚੱਲ ਰਿਹਾ ਹੈਗਾ। ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਂਦਾ, ਇਸ ਕਰਕੇ ਐਂਟ੍ਰੋਪੀ ਇਨਕਰੀਜ਼ ਕਰਦੀ ਹੈਗੀ। ਵੀ ਹੈਵ ਅ ਕੰਸੈਪਟ ਆਫ ਹੀਟ ਡੈਥ ਆਫ ਯੂਨੀਵਰਸ, ਸੋ ਦੇਰ ਵਿਲ ਬੀ ਨੋ ਐਨਰਜੀ ਅਵੇਲੇਬਲ ਵੈਨ ਆਲ ਟੈਂਪਰੇਚਰਸ ਆਰ ਇਕੁਅਲਾਈਜ਼ਡ, ਦੈਟ ਇਜ਼ ਦੀ ਸਟੇਟ ਆਫ ਹੀਟ ਡੈਥ ਆਫ ਯੂਨੀਵਰਸ। ਇਹ ਸ਼ੋਅ ਕਰਦਾ ਹੈ ਕਿ ਦੇਰ ਇਜ਼ ਏ ਐਰੋ ਆਫ ਟਾਈਮ। ਦੂਸਰਾ ਐਰੋ ਹੈਗਾ ਕਾਸਮੋਲੋਜੀਕਲ, ਬ੍ਰਹਿਮੰਡ ਕ੍ਰੀਏਟ ਹੋਇਆ, ਉਸ ਤੋਂ ਬਾਅਦ ਐਕਸਪੈਂਸ਼ਨ ਹੋਈ, ਬ੍ਰਹਿਮੰਡ ਜਿਹੜਾ ਹੈਗਾ ਫੈਲ ਰਿਹਾ ਹੈਗਾ, ਤੋ ਸ਼ੁਰੂ ਹੋਣ ਤੋਂ ਲੈ ਕੇ ਫੈਲਾਓ ਅੰਤ ਵੱਲ ਨੂੰ ਜਾ ਰਿਹਾ ਹੈਗਾ। ਦਿਸ ਆਲਸੋ ਸ਼ੋਜ਼ ਦੀ ਡਾਇਰੈਕਸ਼ਨ ਆਫ ਟਾਈਮ। ਤੀਜਾ ਹੈਗਾ ਸਾਈਕਾਲੋਜੀਕਲ, ਮੈਨੂੰ ਫਿਕਰ ਲੱਗਿਆ ਸੀਗਾ ਕਿ ਤੁਹਾਨੂੰ ਵੀ ਫਿਕਰ ਕਿ ਟਾਈਮ ਲੰਘ ਰਿਹਾ ਹੈਗਾ, ਸਾਡੀ ਕੰਸ਼ੀਅਸਨੈਸ ਦੇ ਨਾਲ ਰਿਲੇਟਡ ਹੈਗਾ ਟਾਈਮ ਦਾ ਐਰੋ। ਸੋ ਦੇਅਰ ਆਰ ਥ੍ਰੀ ਐਰੋਜ਼ ਆਫ ਟਾਈਮ ਜਿਹੜੇ ਅਸੀਂ ਆਈਡੈਂਟੀਫਾਈ ਕਰਦੇ ਹੈਗੇ। ਅਤੇ ਬਾਕੀ ਮੈਂ ਕਾਲ ਦੇ ਬਾਰੇ ਗੁਰੂ ਗ੍ਰੰਥ ਸਾਹਿਬ 'ਚ ਜਿੰਨੀ ਮੈਨੂੰ ਸਮਝ ਆਈ ਹੈਗੀ ਉਹਦੇ 'ਚ ਹੈ ਕਿ ਕਾਲ ਬਾਰੇ ਬੜੀਆਂ ਸਿੱਧੀਆਂ ਸਿੰਪਲ ਗੱਲਾਂ ਗੁਰੂ ਜੀ ਨੇ ਕੀਤੀਆਂ। ਇੱਕ ਤਾਂ ਮੌਤ ਦੇ ਨਾਲ ਜੋੜਿਆ ਹੈਗਾ ਜਿਹੜਾ ਵਿਸ਼ਾ ਚੱਲ ਰਿਹਾ ਹੈਗਾ, ਦੂਜਾ ਕਲੀ ਕਾਲ, ਕਲਯੁੱਗ ਨੂੰ ਕਲੀ ਕਾਲ ਕਿਹਾ ਹੈਗਾ, ਤੀਜਾ ਹੈਗਾ ਅਕਾਲ ਦਾ,
कि गॉड लई वरत्या गुरु गोबिंद सिंह जी ने इस दे बारे बहुत ज्यादा एक दो कोटेशन मैं पढ़ दिना बाकी मैनू पता है कि होर परचे आ रहे ने। तो काल दे बारे जिहड़ा है साडा कंसैप्ट हैगा कली काल में एक कल राखी तुहानू पता सतयुग द्वापर तो कली काल जिहड़ा हैगा कल युग दे लई वरत्या गया है। कली काल में रव्या राम गुरु नानक काल नू कल कलयुग नू माड़ा नहीं कहिंदे, उह कहिंदे इहदे च तां बहुत प्राप्ति हैगी और इहदे च जिहड़ा हैगा जो बंदा करदा उही भुगतदा हैगा, इस करके कलयुग बहुत अच्छा। गुरु बाबे ने इह भुलेखे तां दूर कीते। फिर है कि अकाल पुरख दा कंसैप्ट जो बहुत अच्छा हैगा उह दसम ग्रंथ दे विच ही मिलदा है, जल कहाँ थल कहाँ गगन के गौन कहाँ काल के चवाए सब काल ही चवाएंगे काल ही पाए। तो मैं छड़ देना क्योंकि मैं चाहना कि मैं बहुत टाइम ना लवा 15-20 मिनट च। तो इस करके तुहाडे दे लई काल और काल का जिहड़ा संकल्प हैगा अगर समझना है, मौत नूं तां सारे समझ जाणगे गुरबाणी पढ़ लो कोई पढ़ लो, पर काल वट इज काल फिजिकली मैथमैटिकली फिलोसफिकली यू हैव टू रीड आइदर थ्रू गूगल कंसैप्ट ऑफ टाइम मिलियंस ऑफ एंट्रीज आर देयर और यू हैव टू रीड मोर ऑन दिस इन द कमिंग पेपर। थैंक यू सर। वाहिगुरु जी का खालसा वाहिगुरु जी की फतेह। डॉक्टर हरदेव सिंह जी के लैक्चर बारे मेरे एक दो क्वेश्चन ने, उन्होंने जेडे आइनसटाइन बारे वो मैं लग्या भी बहुत ही ये भी कह सकते हैं भी ओवर एंथुजियास्टिक सीगे। उन्होंने कहा कि आइनसटाइन ने जो गल की है स्पेस के टाइम के रिलेटिव होने की वो गल धरती किसी ने नहीं की, पर आइनसटाइन तो 200 साल पहले इमैनुअल कांट सानू दस चुके थे कि जेडे स्पेस के टाइम ने यह कैटेगरीज ऑफ परसैप्शन ने यह अपने आप के एंटिटीज नहीं है। दूसरी गल जी मेरा क्वेश्चन है डॉक्टर विरक साहब नू कि इन्होंने कहा कि जो काम आइनसटाइन ने किया वो किसी भी धर्म ग्रंथ के नहीं लभदा। हुण जिहड़ी ये थोड़ी जी इन्हां ते बई शिकायत की जा सकती है बई धर्म ग्रंथ तो कंसैप्चुअल ते लॉजिकल इलैबोरेशन की आस करनी ये अपने आप दे विच मैनूं लगदा भी बहुत बचकाना गल आ, ते इहदे बारे प्लीज चानण पाउण। ये काका जी मैनूं ही पता हैगा कि आइनसटाइन ने आइडिया असीं कह दिंदे आ, मैं इहदी उदाहरण टाइम नूं बचाउण लई कीती। मैं कहना मैनू रियाज च रब दिखदा, दिखदा तो नहीं हैगा साडा कंसैप्ट बनिया होया। तो आइनसटाइन जिहड़ा सी वो इन्ना ज़्यादा उपर चला गया विज्ञानिक तौर पर अंतरीवी तौर पर, मैं तो कहना वो प्रॉफिट सीगा साइंसदाना का कि उन्हें मैथमैटिकल फ्रेमवर्क सारिआं नूं नज़र आ रहा 100 साल पहलां दा, पर आइनसटाइन ने बुझिया कि स्पेस एंड टाइम मर्ज टूगैदर दे कैन बी बेंड टूगैदर और यूनीवर्स दे विच ब्लैक होल का कंसैप्ट एटामिक रिएक्टर सारा उहदियां इक्वेशनां चों आया, उहदे जिन्ना दिमाग नहीं हैगा तुहाडे जिहड़े बाकी वेदां वूदां नूं जिन्हां ने लिखिया हैगा पढ़ लो जाके। ये जिहड़ा हैगा ये पखंडवाद नहीं हैगा, ये प्रूफ करदे आ असीं और प्रूफ हैगा साडे कोल। दूजे पासे साडे कोल पखंडवाद चल रहा। दूजा सवाल उहदा जिहड़ा सी कि मैक नूं आइनसटाइन दा कहिंदे ने, पर मैनूं किसी ने कहा कि आइनसटाइन बहुत मैक दा प्रिंसीपल सीगा। उस तों बाद होर भी जिहड़े कांट दी गल कीती हैगी फिलासफर ने इंटरप्रिटेशन दित्ती हैगी आइनसटाइन नूं पता है, पर आइनसटाइन दे जिहड़ा ना फिलासफर ना विज्ञानी और ना साडा कोई इंडियन ऋषि मुनि होया हैगा। वाहेगुरु जी का खालसा वाहेगुरु जी की फतेह। मेरा नाम दविंदरपाल सिंह है और मैं विरक जी दे उत्ते क्वेश्चन कर रहा हाँ इन्हां दे लैक्चर दे बारे। इन्होंने कहा सीगा भी विज्ञान ने सानू जीवन और मौत दे संबंध विच इन्ना कुछ दस दिता पर असीं फिर भी मौत तो डरदे हाँ। मैं बेनती करनी चाहना भी सानू ये दसन कि धर्म के खेत्र दे विच जा अध्यात्मक मार्ग के उत्ते जेड़े बहुत उचाई नू पहुँचे हुए बंदे सिगे महापुरख सिगे जिवें उन्होंने इस धरती के उत्ते मौत नू प्रवान किया कि इदां दे विज्ञान दे विच सानू बंदे दसणगे भी किसी ने इस तरह नाल जे ये कहिंदे आ विज्ञान ने यह चीज़ साढ़े सामने कलैरिटी दे विच लै आंदी है ता फिर सानू ये चीज़ चाहिए है भी कोई इदां दा बंदा साडे सामने कोई मॉडल आवे जदों कि असी अध्यात्मक खेत्र दे विच बहुत सारे इहो जिहे लोकां दे नां वड्डे पुरखां दे नां जाणदे हाँ। ये चीज़ साडे सामने जिहड़ा है क्लीयर करन।
ਇਹ ਚੀਜ਼ਾਂ ਹੈ। ਮੈਂ ਇਸ ਬਾਰੇ ਬੜਾ ਸਪਸ਼ਟ ਹੈਗਾ, ਵਿਗਿਆਨੀਆਂ ਨੇ ਆਪਣੇ ਕਨਸੈਪਟ ਦੇ ਸੰਬੰਧ ਵਿੱਚ ਜਦੋਂ ਚਰਚ ਨਾਲ ਝਗੜਾ ਹੋਇਆ ਤਾਂ ਟਾਈਕੋ ਬਰਾਹੇ ਔਰ ਦਰਜਨਾ ਉਦਾਹਰਨਾਂ ਹੈਗੀਆਂ ਜਿਨ੍ਹਾਂ ਨੇ ਮੌਤ ਨੂੰ ਕਬੂਲਿਆ ਹੈਗਾ ਔਰ ਜਲਾਏ ਗਏ ਜਿੰਦਾ, ਉਹਨਾਂ ਦੀ ਕੁਰਬਾਨੀ ਓਨੀ ਮਹਾਨ ਹੈ ਜਿੰਨੀ ਸਾਡੇ ਸ਼ਹੀਦਾਂ ਦੀ, ਕਿਉਂਕਿ ਉਹਨਾਂ ਨੇ ਵਿਗਿਆਨ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ। ਇਹ ਤੁਸੀਂ ਹਿਸਟਰੀ ਆਫ ਸਾਇੰਸ ਪੜ੍ਹ ਲਓ, ਬਹੁਤ ਸਾਰੇ ਨਾਂ ਮਿਲਦੇ ਨੇ। ਇੱਕ ਮੈਂ ਇਹਦੇ 'ਤੇ ਦੁਹਰਾਉਣਾ ਚਾਹੁੰਦਾ ਆਪਣਾ ਵਿਊ ਪੁਆਇੰਟ, ਹਿੰਦੂ ਗ੍ਰੰਥਾਂ ਦੇ ਰਿਸ਼ੀ ਮੁਨੀ ਸਾਡੇ ਗੁਰੂ ਪੀਰ ਸਾਧ ਬਾਬੇ, ਇਹਨਾਂ ਦੀ ਪਹੁੰਚ ਪਕੜ ਕਨਸੈਪਟ ਬਾਰੇ ਟਾਈਮ ਬਾਰੇ ਓਨੀ ਜ਼ਬਰਦਸਤ ਨਹੀਂ ਜਿੰਨੀ ਬੁੱਧ ਦੀ ਹੈਗੀ ਹੈ। ਮਹਾਤਮਾ ਬੁੱਧ ਦਾ ਪੇਪਰ ਮੇਰੇ ਕੋਲ ਹੈ, ਸਮਾਂ ਮੈਂ ਆਪਣਾ 30 ਮਿੰਟਾਂ ਤੋਂ 18-20 ਮਿੰਟ ਕਰ ਲਿਆ ਸੀ, ਅਤੇ ਉਹ ਪੇਪਰ ਜਿਹੜਾ ਹੈਗਾ ਉਹਦੀ ਕਾਪੀ ਹਰਪਾਲ ਪੰਨੂ ਕੱਲ੍ਹ ਆਏਗਾ ਮਿਲ ਜਾਏਗੀ। ਬੁੱਧ ਧਰਮ ਨੇ, ਮਹਾਤਮਾ ਬੁੱਧ ਦੇ ਪੈਰੋਕਾਰਾਂ ਨੇ ਟਾਈਮ ਦੇ ਉੱਤੇ ਫਿਲੋਸਫੀਕਲੀ ਬਹੁਤ ਟਾਈਮ 7 ਕਿਸਮ ਦਾ ਹੈਗਾ, ਇੰਨੇ ਕਿਸਮ ਦਾ। ਮੈਨੂੰ ਹੁਣੇ ਦਲਾਈ ਲਾਮਾ ਮਿਲਿਆ ਸੀ ਦਿੱਲੀ ਬੜੇ ਪ੍ਰੇਮ ਨਾਲ, ਉਹਨਾਂ ਨੇ ਕਿਹਾ ਹੈਗਾ ਕਿ ਸਾਡੇ ਧਰਮ ਦੀ ਇੱਕ ਖੂਬੀ ਹੈ ਕਿ ਜੋ ਮਹਾਤਮਾ ਬੁੱਧ ਨੇ ਕਿਹਾ ਕਥਨ ਕੀਤੇ ਉਹਨੂੰ ਨਗਰ ਜੂਨਾ ਨੇ ਚੈਲੰਜ ਕਰਕੇ ਬਦਲ ਦਿੱਤਾ। ਅੱਜ ਦਲਾਈ ਲਾਮਾ ਜਾਂ ਹੋਰ ਬੋਧੀ ਵੀ ਉਸਨੂੰ ਅੱਗੇ, ਇਟ ਇਜ਼ ਅ ਡਾਇਨਾਮਿਕ ਪ੍ਰੋਸੈਸ। ਸਾਇੰਸ ਦੇ ਵਿੱਚ ਜੋ ਹੋ ਰਿਹਾ ਉਹ ਕੋਈ ਸਥਰ ਨਹੀਂ ਹੈਗਾ, ਉਹ ਇੱਕ ਡਾਇਨਾਮਿਕ ਪ੍ਰੋਸੈਸ ਦੇ ਵਿੱਚ ਹੈਗਾ। ਜੋ ਗੱਲ ਨਿਊਟਨ ਨੇ ਕਹੀ ਆਇਨਸਟਾਈਨ ਨੇ ਬਦਲੀ, ਆਇਨਸਟਾਈਨ ਤੋਂ ਬਾਅਦ ਮੈਂ ਦੇਖੀ ਉਹਨਾਂ ਨਾਲ ਜ਼ਿਆਦਾ ਮੰਨਦਾ ਕਿ ਕਹਿੰਦੇ ਸੀ ਸਪੇਸ ਟਾਈਮ ਨੂੰ ਖਤਮ ਕਰਤਾ, ਉਹ ਤਾਂ ਥਿਊਰੀ ਆ ਚੁੱਕੀ ਹੈ। ਸਟ੍ਰਿੰਗ ਥਿਊਰੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਪੇਸ ਟਾਈਮ ਦੀ ਲੋੜ ਨਹੀਂ, ਉਹਦੀਆਂ ਡਿਮੈਂਸ਼ਨਾਂ ਹੀ ਖਤਮ ਕਰਤੀਆਂ। ਤੋ ਇਸ ਕਰਕੇ ਜਿਹੜਾ ਫਰੇਮਵਰਕ ਸਾਇੰਸ ਦਾ ਹੈਗਾ ਉਹਦਾ ਇੱਕ ਫਾਇਦਾ ਕਿ ਅਸੀਂ ਐਕਸਪੈਰੀਮੈਂਟਲੀ ਤਜਰਬੇ ਨਾਲ ਉਸਨੂੰ ਐਕਸਪੀਰੀਅੰਸ ਕਰਦੇ ਹਾਂ। ਮੈਨੂੰ ਨਹੀਂ ਕੋਈ ਪਤਾ ਅੱਜ ਤੱਕ, ਮੈਂ ਬੜਾ ਸਾਧਾਂ ਦਾ ਚੇਲਾ ਹੈਗਾ ਔਰ ਮੰਨਦਾ, ਪਰ ਮੈਨੂੰ ਕਿਸੇ ਨੇ ਰੱਬ ਨਹੀਂ ਦਿਖਾਇਆ। ਉਹ ਕੰਨ 'ਚ ਫੂਕਾਂ ਮਾਰਨ ਵਾਲੇ ਬੜੇ ਹੈਗੇ ਨੇ ਇਹੋ ਜਿਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਰਕ ਸਾਹਿਬ ਨੂੰ ਇਹ ਪੁੱਛਣ ਦਾ ਨਹੀਂ ਚਾਹੁੰਦਾ, ਮੇਰੇ ਆਪਦੇ ਵਿਚਾਰ ਇਹ ਆ, ਨਹੀਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਸਾਡੇ ਜਿਹੜੀਆਂ ਗੱਲਾਂ ਅਸੀਂ ਕਰ ਰਹੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਚਾਹ ਨਹੀਂ, ਜਾਂ ਜਿਵੇਂ ਗੁਰਭਗਤ ਸਿੰਘ ਹੋਣਾਂ ਦੀ ਬਹੁਤ ਜ਼ਿਆਦਾ ਸਟੱਡੀ ਆ ਇੰਨੇ ਚਿਰ ਤੋਂ, ਘੱਟੋ ਘੱਟ ਇੱਕ ਜਿਹੜਾ ਵਿਦਵਾਨ ਦੀ ਭਾਸ਼ਾ 'ਚ ਸੰਜੀਦਗੀ ਹੋਣੀ ਚਾਹੀਦੀ। ਮੈਂ ਮਾਫ਼ੀ ਚਾਹੁੰਦਾ ਜਿਹੜਾ ਮਤਲਬ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਆ, ਜਦੋਂ ਕਿ ਸਾਨੂੰ ਉਹ ਫਿਲਾਸਫੀ ਦਾ ਹਜੇ ਬਹੁਤ ਡੂੰਘਾ ਅਧਿਐਨ ਕਰਨਾ ਚਾਹੀਦਾ। ਜਾਂ ਜਿਹੜੀ ਮੌਤ ਨੂੰ ਜਿੱਤਣ ਦੀ ਗੱਲ ਆ, ਉਹਨੂੰ ਟਾਈਮ 'ਚ ਉਹਦਾ ਤੁਹਾਡਾ ਕੰਸੈਪਟ ਹੀ ਨਹੀਂ ਹੈ। ਥੈਂਕ ਯੂ। ਜਿਹੜੀ ਬ੍ਰਹਿਮੰਡ ਦੀ ਰਚਨਾ ਕਿਤਾਬ ਹੈ ਉਹਦੇ 'ਚ ਬ੍ਰਹਿਮੰਡ ਬਾਰੇ ਹੋਰ ਕਿਤਾਬ ਪੜ੍ਹੋਗੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਸਮੇਂ ਦੀ ਕ੍ਰੀਏਸ਼ਨ ਬਾਰੇ ਵੀ ਗੱਲ ਗੁਰੂ ਬਾਬੇ ਨੇ ਕੀਤੀ ਹੈ। ਦੁੱਖ ਇਹ ਹੈਗਾ ਕਿ ਸਿੱਖਾਂ ਨੂੰ ਮੈਂ ਕਿਹਾ ਸੀਗਾ ਮਕਾਲਫ ਤੋਂ ਲੈ ਕੇ ਪਹਿਲੇ, ਸਿਰਫ ਪੂਰਨ ਸਿੰਘ ਨੇ ਕਿਹਾ ਹੈ ਕਿ ਇਹਨਾਂ ਨੂੰ ਗੁਰੂ ਬਾਣੀ ਨੂੰ ਨਵੀਂ ਇੰਟਰਪ੍ਰੀਟੇਸ਼ਨ ਦੇਣੀ ਚਾਹੀਦੀ ਹੈ। 1920 ਸਪਿਰਿਟ ਆਫ ਦਾ ਸਿੱਖ ਪੜ੍ਹ ਲਓ। ਔਰ ਹੁਣ ਕੁਛ ਵਿਗਿਆਨੀ ਲੱਗੇ ਨੇ, ਡਾਕਟਰ ਹੈਗੇ, ਦਰਜਨ ਕੁ ਹੈਗੇ ਨੇ ਜਿਹੜੇ ਚਾਹੁੰਦੇ ਨੇ ਕਿ ਇਸ ਨੂੰ, ਹਰ ਇੱਕ ਦੀ ਅਪਰੋਚ ਅੱਡ ਹੈ। ਜੋਤ ਸਿੰਘ ਅੱਜ ਹੈ ਨਹੀਂ, ਉਹ ਕਹਿੰਦਾ ਜਿਹਨੂੰ ਫਿਲਾਸਫੀ ਨਹੀਂ ਆਉਂਦੀ ਉਹ ਗੁਰਬਾਣੀ ਨਹੀਂ ਸਮਝ ਸਕਦਾ। ਹੁਣ ਬਲਵੰਤ ਸਿੰਘ ਕਹਿੰਦਾ ਜਿਹਨੂੰ ਹਿਸਟਰੀ ਨਹੀਂ ਆਉਂਦੀ ਉਹ ਨਹੀਂ ਸਮਝ ਸਕਦਾ। ਤੋ ਇਹ ਜਿਹੜੀ ਗੱਲ ਹੈ ਕਿ ਹੋਲਿਸਟਿਕ ਅਪਰੋਚ ਇਸ ਤਰ੍ਹਾਂ ਗੁਰਭਗਤ ਹੋਣੀ ਕਰ ਰਹੇ ਨੇ, ਵੈਸੇ ਪੋਸਟ ਮਾਡਰਨ ਜਿਹੜੀ ਇੰਟਰਪ੍ਰੀਟੇਸ਼ਨ ਦੀ ਲੋੜ ਨਹੀਂ। ਗੁਰਬਾਣੀ ਔਰ ਜਿਹੜਾ ਸਾਡਾ ਹੈਗਾ ਈਵਨ ਉਪਨਿਸ਼ਦਾਂ ਦਾ ਗਿਆਨ, ਇਹ ਹੋਲਿਸਟਿਕ ਹੈਗਾ, ਇਹਦੇ 'ਚ ਨਵੇਂ ਫੈਡ ਸਾਨੂੰ ਐਡ ਕਰਨ ਦੀ ਲੋੜ ਨਹੀਂ। ਅਰਬਦ ਨਰਬਦ ਧੁੰਦੂ ਕਰ ਆ, ਉਹਦੇ 'ਚ ਸਾਫ਼ ਬਾਬੇ ਨੇ ਲਿਖਿਆ ਕਿ ਉਹ ਇੱਕ ਸਮਾਂ ਸੀ ਦੋਜਕ ਪਿਸ਼ਤ ਨਹੀਂ ਖੈ ਕੱਲ ਆ, ਉਦੋਂ ਸਮਾਂ ਵੀ ਨਹੀਂ ਸੀ, ਸਪੇਸ ਵੀ ਨਹੀਂ ਸੀ, ਨਾ ਬ੍ਰਹਮਾ। ਤੋ ਇਹ ਗੱਲਾਂ ਤਾਂ ਹੈਗੀਆਂ, ਮੈਂ ਇਸ ਨੂੰ ਛਟਿਆਉਂਦਾ ਨਹੀਂ, ਪਰ ਟਾਈਮ ਦੀ ਜਿਹੜੀ ਮੈਥਮੈਟੀਕਲ ਫਿਲਾਸਫੀਕਲ ਇੰਟਰਪ੍ਰੀਟੇਸ਼ਨ ਹੈ ਉਹ ਗੁਰੂ ਬਾਬੇ ਨੂੰ ਲੋੜ ਹੀ ਨਹੀਂ ਸੀ ਉਹਦੀ, ਕਿਉਂਕਿ ਜਿਹੜਾ ਸਾਡੀ ਲੋੜ ਸੀ ਉਹ ਸੀਗਾ ਕਿ ਬੰਦਾ ਨੂੰ ਕਿਵੇਂ ਕਰਨਾ, ਗੁਰਮੁਖ ਕਿਵੇਂ ਪੈਦਾ ਕਰਨਾ। ਹੁਣ ਜੇ ਤੁਸੀਂ ਕਹੀ ਜਾਓ ਕਿ ਬਾਬਾ ਬਾਇਓਲੋਜੀ ਦੀਆਂ ਗੱਲਾਂ ਕਰੇ, ਬਾਬਾ ਕੈਮਿਸਟਰੀ ਦੇ ਐਕਸਪੈਰੀਮੈਂਟ ਕਰੇ, ਬਾਬਾ ਰਿਐਕਟਰ ਪੈਦਾ ਕਰੇ, ਇਹ ਗੱਲਾਂ ਲੱਭਣ ਦੀ ਲੋੜ ਨਹੀਂ। ਸਾਨੂੰ ਇਹ ਚਾਹੀਦਾ ਹੈਗਾ ਕਿ ਜੋ ਬੰਦੇ ਨੂੰ ਚਾਹੀਦਾ ਹੈਗਾ, ਬਾਬੇ ਨੇ ਇੱਕ ਮਾਡਲ ਬੰਦਾ ਕ੍ਰੀਏਟ ਕਰਨਾ ਸੀ, ਪਰ ਵਿਗਿਆਨ ਦੀ ਗੱਲ ਬਹੁਤ ਡੂੰਘੀ ਕੀਤੀ ਹੈਗੀ ਹੈ ਮਾਰੂ ਸੋਲੇ ਦੇ ਵਿੱਚ, ਉਹ ਮੈਂ ਬ੍ਰਹਿਮੰਡ ਦੀ ਰਚਨਾ ਦੇ ਲੇਖ ਵਿੱਚ ਲਿਖੀਆਂ ਹੋਈਆਂ ਨੇ। ਸ਼ੁਕਰੀਆ।